बीबीसी पंजाबी दे फेसबुक लाइव विच तुहाडा सब दा स्वागत है। मैं इस वेले गुरुद्वारा दरबार साहिब करतारपुर विच मौजूद हाँ, ते तुहानू मेरे पिछे गुरुद्वारा साहिब दिस रहा होगा। इस वेले चारों तरफ जिहड़ा इत्थे कंस्ट्रक्शन दा काम जिहड़ा ओह फाइनल टचेस ओहदियां जारी ने, ते मेरे नाल इस प्रोजेक्ट दे डायरेक्टर मौजूद ने आतिफ मजीद, ते उहनां नाल असीं गल करने आ ते पुछने आ कि की प्रोग्रेस हो गई है, की बनाया गया है, की फैसिलिटीज ने जिहड़ियां इत्थे क्रिएट कीतियां गईयां ने। जी, मैं प्रोजेक्ट डायरेक्टर आतिफ मजीद, मैं तुहानूं दस्सां इस वेले असीं खड़े हां इस सहन च जो कोर्टयार्ड है जिन्हों कहते हैं ये गुरुद्वारा। अगर तुम्हें याद हो गुरुद्वारा साहब जड़े ने यह 4 एकड़ होंगे सी, हुण अलहमदुल्ला इन असी वड्डा करके सिर्फ गुरुद्वारे 42 एकड़ का सिर्फ गुरुद्वारा हो गया, 4 एकड़ तो 42 एकड़ चले गए। और यह जो कोर्टयार्ड है यह ज्यारत वाइट मार्बल का 660x660 तकरीबन 3.5 लाख स्क्वेयर फीट असी यदि सिर्फ मार्बलिंग की है इस स्क्वेयर यार्ड इस कोर्टयार्ड की। उस तो अलावा अगर तुम देखो सामने थोड़े इधरले पासे ए सारी बारादरी बनाई है, देखिए जी इधरों शुरू हो रही है ए सब ए जी बारादरी है ना जी इतों ए देखो ए बारादरी एल शेप च बनी है और ए म्यूजियम है लाइब्रेरी म्यूजियम है विच इधर लाइब्रेरी बनाई जा रही है ए बाबा जी के जमाने दी जड़ियां चीजा ने रैलिक्स और रखी जाएंगे म्यूजियम बनावांगे लेकिन इंशाला ए एग्जीबिशन भी होगी जो इनॉग्रेशन 9 तारीख नूं देखोगे इतने एग्जीबिशन भी होगी उस तो बाद म्यूजियम चेंज हो जाएगा। बाकी बारादरी दे विच कमरे ने साडे यात्री भरा जिहड़े इंडिया चो आणगे जिहड़े पाकिस्तान चो आणगे उन्हां दे ठहरन लई इह माशाल्लाह इहदे च गद्दे लगे होणगे इह तैयार होएगा और उहदे नाल कोने ते टॉयलेट ब्लॉक है 50-50 टॉयलेट ने। अब साडी भैणां लई अलग है बंदियां लई अलग है और मैं पूछना चाह रही हूं कि शाही किले दे टाइप दी कोई बिल्डिंग है नजर आ रही है जेडी उस पासे है एदे बारे दसो ए की चीज है। देखो जी वाकई तुसी सही बिल्कुल क्या सही पहचानिया एदी लुक उसी तरह गुरुद्वारा आर्किटेक्चर उस जमाने दा असी रखे है ए शाही किला टाइप लुक इहनू कहिंदे ने दीवानिस्तान इहनां दी बाद जगह ए जी क्योंकि गुरुद्वारा तुसी देख रहे हो वो इतना बड़ा तो नहीं है लेकिन फिर यह दीवानिस्तान तमाम जड़े यात्री भरा जिन्होंने इबादत करनी होगी इतने आके अपनी इबादत करेंगे इतने गुरु ग्रंथ साहब इतने होंगे इतने सारा 24 घंटे इबादत होया करेगी क्योंकि गुरुद्वारा सिर्फ विजिट ली होएगा बाकी इबादत सारे साढ़े भरा इतने इबादत किया करेंगे। और उसके पिछे असी एक बैरक बनाई है मेहमान खाना कही है उत्थे सारे कमरे 1000 के करीब 1000 to 1500 लोग उत्थे अपना रह सकते ने एक रात रहन दो रात रहन वेलकम उत्थे उन्होंने अटैच टॉयलेट ने नाल पिछे लंगर खाना है अगर तुसी साडी इतों बाद जावांगे तुहानू दिखावांगे इतना बड़ा लंगर खाना हाँ जी ये पिछे ये बिल्कुल पिछे और गुरजी अंदर कितने लोग जेडे ने एक टाइम विच उस लंगर खाने विच खाना खा सकते हैं। टाइम ते अलहमदुल्ला जेड़ा मेन हॉल है और सेहन मिला के 2 to 2500 बंदा एट अ टाइम खाना खा सकेगा बहुत बड़ा ह्यूज असी पैराफर्नीलिया उन्हों खड़ा किया ताकि जेडे साडे भरा हजारां चाहणगे उन्होंने कोई तकलीफ ना हो। उस तो अलावा अगर तुसी पिछले देखो है जिथों तुसी एंटर होए हो दर्शन ड्योड़ियां ए पाकिस्तानी ड्योड़ी है ए सरोवर है जी पहले इतने कुछ नहीं हुंदा सी तुहानू पता है 4 एकड़ से सिर्फ गुरुद्वारा हुंदा सी हुण ते जिहड़ी जिहड़ी उहनां दी ज़हनी रसूम ओ जिहड़ी है कि मजहबी रसूमात है उहनू फॉलो करन लई सारा कुछ बनाया गया। ए सरोवर ए बहुत बड़ा 50 मीटर के करीब ए सरोवर है इहदे विच बुढ़ियां लई अलग जगह है मर्दां लई अलग है जी और ए फिल्ट्रेशन सिस्टम लगे है नाल टॉयलेट्स ने इतों अपना वो भरा साढ़े आके पहले जोड़ा घर बनाया जी अपने चप्पल जमा कराएंगे नाल लॉकर्स ने अगर उन्होंने को वैल्यूएबल ने इंडिया चो आए या पाकिस्तान अपने उत्थे उन्होंने चाबी मिल जाएगी एक सेफ मिल जाएगा उस तो बाद आके अपना इशनान करन अपना आके सरोवर च और फिर गुरुद्वारे की ज़ियारत करन और उत्थे इबादत होएगी। उस तो अलावा जी अगर तुम इधर देखो पूछना चाह रही हूं कि यह जी साइड हैगी है इस पास इधर की चीजा बनाई जा रही ने देखिया होगा कि यह यू शेप च बने इधर खास तौर पर कुछ नहीं बनाया गया इसलिए कि जो इंडिया उधर उधर पासे बॉर्डर है जैसे इंडियन यात्री जे भरा साढ़े शुरू करेंगे सफर इतने कुछ नहीं बनाया गया ताकि उन्होंने और गुरुद्वारे के दरमियान कोई चीज ना आए उन्होंने राइट फ्रॉम द आउटसेट उतों ही देखना शुरू हो जाएंगे हाँ जी दर्शन होना शुरू हो जाएंगे और इतने आके उतरणगे इतने के पिछे 26 कनाल की खेती साहब है 26 कनाल और 36 एकड़ सॉरी 26 एकड़ की खेती साहब है और 36 एकड़ एडिशनल एड किया गया है। इस 26 कनाल च जनाबे वाली सब्जियां बाबा जी के जमाने की जड़े जितने भी जरई चीजा से जिद ऑर्चर्ड लग गए ने तुम मैं दिखावगा जाके उतें ऑरेंज लैमन गुआवा मतलब अमरूद के और ऑरेंज और लैमन उस अलावा अंगीठा साहब भी उत्थे बनाता है उस तो अलावा जी इधर सब्जियां लगनगियां इतने सरसों लगेगी और वो इस्तेमाल होएगी लंगर च मतलब ये बरकत ही होएगी और उस तो अलावा 36 एकड़ अलग अगर तुम्हें याद हो 104 एकड़ जी सानू रिक्वेस्ट की थी साके सिख भरावां ने पूरी दुनिया देखे जी बाबा जी के जमाने 104 एकड़ होंगी सी असी कह जी वो बिल्कुल सानू वो बिल्कुल मुकदम हैगी 42 एकड़ है हो गया 26 एकड़ की हो गई खेती साहब
36 ਏਕੜ ਦੀ ਉਹ ਹੋ ਗਈ ਜਿਹੜੀ ਜਿੱਥੇ ਗੰਦਮ ਲੱਗਣੀ, 104 ਏਕੜ ਪੂਰੇ ਮੁਖਤਸ ਕਰ ਦਿੱਤੇ ਗਏ ਨੇ। ਇਹ ਤੇ ਉਹ ਨੇ ਸਿਰਫ ਜੋ ਗੁਰਦੁਆਰਾ ਹੈ। ਹਾਂ, ਤੇ ਟੋਟਲ ਜਿਹੜਾ ਪ੍ਰੋਜੈਕਟ ਹੈਗਾ ਉਹਦੀ ਕਿੰਨੀ ਜ਼ਮੀਨ ਹੈਗੀ? ਅਸੀਂ ਜੀ 800 ਏਕੜ ਖਰੀਦੀ ਹੈ, 800 ਏਕੜ ਜ਼ਮੀਨ ਲਈ ਗਈ ਹੈ। ਉਹਦੇ ਵਿੱਚੋਂ 444 ਏਕੜ ਤੇ ਸਿਰਫ ਇਸ ਗੁਰਦੁਆਰਾ ਕੰਪਲੈਕਸ ਨੂੰ ਦੇ ਦਿੱਤੀ ਗਈ ਹੈ। ਬਾਕੀ ਜਿਹੜੀ ਜ਼ਮੀਨ ਹੈ ਉਹਦੇ 'ਚ ਪੁਲ ਬਣਿਆ ਹੈ, ਉੱਥੇ ਟਰਮੀਨਲ ਬਣਿਆ, ਤੁਸੀਂ ਜਾਓਗੇ ਹੁਣੇ ਜਿੱਧਰ ਜਾ ਕੇ ਜਿੱਥੇ ਚੈਕਿੰਗ ਹੋਏਗੀ ਭਰਾਵਾਂ ਦੀ, ਉਹ ਚੈੱਕ ਹੋ ਕੇ ਆਉਣਗੇ। ਤੋ ਅਲਹਮਦੁਲਿਲਾ ਅਸੀਂ ਚੈੱਕ ਕੀਤਾ ਹੈ, ਤੁਸੀਂ ਮੈਨੂੰ ਚੈੱਕ ਕਰਕੇ ਤੁਸੀਂ ਦੱਸ ਸਕਦੇ ਹੋ। ਗੋਲਡਨ ਟੈਂਪਲ ਜਿਹੜਾ ਅਸੀਂ ਚੈੱਕ ਕੀਤਾ ਹੈ ਉਹ ਤਕਰੀਬਨ 30.7 ਏਕੜ ਤੇ ਹੈ, ਪੂਰਾ ਓਵਰਆਲ ਫੈਲਿਆ। ਤੇ ਅਲਹਮਦੁਲਿਲਾ ਸਾਡਾ ਸਿਰਫ ਗੁਰਦੁਆਰਾ ਕਰਤਾਰਪੁਰ ਸਾਹਿਬ 42 ਏਕੜ ਤੇ ਸਿਰਫ ਉਹ ਜਗ੍ਹਾ ਜਿੱਥੇ ਤੁਸੀਂ ਜੁੱਤੇ ਜਮ੍ਹਾਂ ਕਰਾ ਦੋਗੇ, ਜੋ ਬਹੁਤ ਮੁਕੱਦਸ ਹੋਏਗਾ, ਜਿਹਦੇ 'ਚ ਲੰਗਰਖਾਨਾ, ਇਬਾਦਤ ਖਾਨਾ ਤੇ ਇਹ ਕੋਰਟਯਾਰਡ ਹੈ। ਉਹ ਤੋਂ ਇਲਾਵਾ 444 ਏਕੜ ਹੈ, 120 ਏਕੜ ਅਸੀਂ ਰੱਖੇ ਅਗਲੇ ਫੇਜ਼ ਲਈ, ਇਨਸ਼ਾਅੱਲਾ ਅਗਲੇ ਸਾਲ ਤੋਂ ਅਸੀਂ ਉਹ ਕੰਮ ਵੀ ਸ਼ੁਰੂ ਕਰ ਦੇਣਾ। ਤੇ ਮੈਂ ਥੋੜਾ ਪੁੱਛਣਾ ਚਾਹੁੰਦੀ ਹਾਂ ਕਿ ਤੁਸੀਂ ਸਾਡੇ ਦਰਸ਼ਕਾਂ ਨੂੰ ਦੱਸੋ ਕਿ ਪਹਿਲਾ ਫੇਜ਼ ਕੀ ਸੀ ਤੇ ਦੂਜਾ ਕੀ ਹੈ, ਤੇ ਪ੍ਰੋਗਰੈਸ ਤੇ ਲੱਗ ਰਿਹਾ ਕਿ ਹੁਣ ਤੇ ਫਿਨਿਸ਼ਿੰਗ ਜਿਹੜੀਆਂ ਨੇ ਟਚਸ ਨੇ, ਤੇ ਕੀ ਹੁਣ ਰਹਿ ਗਿਆ ਜਿਹੜਾ ਕਿ ਕਰਨ ਵਾਲਾ? ਜੀ ਮੈਂ ਤੁਹਾਨੂੰ ਇਹ ਦੱਸਦਾ, ਅਸੀਂ ਇਹਨੂੰ ਕੀ ਕੀਤਾ ਕਿ ਜਦੋਂ ਸੋਚਿਆ ਅਸੀਂ ਸੋਚਿਆ ਜੀ ਇੱਕ ਵਾਰੀ ਕਰਨਾ ਤੇ ਬਹੁਤ ਹੀ ਸੋਹਣਾ ਕਰੀਏ, ਐਸਾ ਕਰੀਏ ਕਿ ਜਿਹੜੇ ਪੂਰੀ ਦੁਨੀਆਂ ਦੇ ਸਿੱਖ ਭਰਾ ਖੁਸ਼ ਹੋ ਜਾਣ। ਔਰ ਅਲਹਮਦੁਲਿਲਾ ਅੱਲਾ ਨੇ ਸਾਨੂੰ ਇਹ ਕਰਮ, ਅੱਲਾ ਦਾ ਕਰਮ ਹੈ ਕਿ ਐਸਾ ਕੰਮ ਹੋ ਗਿਆ ਕਿ ਜਿਹੜਾ ਹੁਣ ਰਾਤੀ ਦੁਨੀਆਂ ਤੱਕ ਯਾਦ ਰਹੇਗਾ। ਔਰ ਇਹ ਮੈਂ ਕਹਿ ਸਕਦਾ ਕਿ ਅਲਹਮਦੁਲਿਲਾ ਦੁਨੀਆਂ ਦਾ ਸਭ ਤੋਂ ਪਿਆਰਾ ਔਰ ਸਭ ਤੋਂ ਬੜਾ ਗੁਰਦੁਆਰਾ ਹੋਏਗਾ, ਇਨਸ਼ਾਅੱਲਾ ਸਾਡੇ ਸਿੱਖ ਭਰਾ ਆ ਕੇ ਬਹੁਤ ਖੁਸ਼ ਹੋਣਗੇ। ਫੇਜ਼ 1 ਚ ਅਸੀਂ ਮੈਂ ਤੁਹਾਨੂੰ ਦੱਸਿਆ ਨਾ ਜਿਹੜਾ ਤਕਰੀਬਨ 104 ਏਕੜ ਦਾ ਇਹ ਕੰਮ ਹੈ, ਪੁਲ ਸੀਗਾ, ਟਰਮੀਨਲ ਸੀਗਾ ਜਿੱਥੇ ਸਾਡੇ ਭਰਾ ਕੇ ਚੈੱਕ ਹੋਣਗੇ। ਤੇ ਫੇਜ਼ 2 ਚ ਇਨਸ਼ਾਅੱਲਾ ਇਹਨੂੰ ਹੋਰ ਫੈਲਾਇਆ ਜਾਏਗਾ, ਸਾਡੇ ਜਿਹੜੇ ਭਰਾ ਆਣਗੇ ਸਿੱਖ ਭਰਾ ਅਗਰ ਕੁਛ ਇੱਥੇ ਕਰਨਾ ਚਾਹੁਣ, ਉਹਦੇ 'ਚ ਕੋਈ ਹੋਟਲ ਹੋਏਗਾ, ਕੋਈ ਅਪਾਰਟਮੈਂਟਸ ਹੋਣਗੇ, ਸੈਮੀਨਾਰ ਹਾਲਸ ਔਰ ਇੱਥੇ ਜਨਾਬ ਕਮਰਸ਼ਲ ਏਰੀਆ ਹੋਣਗੇ। ਇਹ ਮਤਲਬ ਬਾਬਾ ਜੀ ਦਾ ਕਰਤਾਰਪੁਰ ਸ਼ਹਿਰ ਆਬਾਦ ਹੋ ਜਾਏਗਾ ਪੂਰੇ ਦਾ ਪੂਰਾ। ਔਰ ਉਸ ਤੋਂ ਇਲਾਵਾ ਜੋ ਅਸੀਂ ਜਿੱਥੇ ਪਹੁੰਚ ਚੁੱਕੇ ਤੁਸੀਂ ਦੇਖ ਸਕਦੇ ਹੋ, ਕੈਮਰੇ ਦੀ ਅੱਖ ਦੱਸ ਸਕਦੀ ਕਿ ਅਲਹਮਦੁਲਿਲਾ ਸਫਾਈਆਂ 'ਚ ਲੱਗ ਗਏ ਹੁਣ। ਆਖਰੀ ਜਿਹਨੂੰ ਟਿਚ ਟੱਚ ਨਹੀਂ ਕਹੀਦਾ ਕਿ ਮਤਲਬ ਥੋੜ੍ਹੀ ਥੋੜ੍ਹੀ ਇਹ ਗਲਤੀ ਰਹਿ ਗਈ, ਇਹ ਕੰਮ ਰਹਿ ਗਿਆ, ਥੋੜ੍ਹਾ ਥੋੜ੍ਹਾ ਚੀਜ਼ਾਂ ਆਖਰੀ। ਔਰ ਸਾਡੇ ਕੋਲ ਅੱਜ ਹੈਗੀ 17 ਤਾਰੀਖ ਜੀ, ਸਾਡਾ ਟਾਰਗੇਟ ਹੈ 9 ਨਵੰਬਰ ਨੂੰ ਇਨਸ਼ਾਅੱਲਾ ਅਸੀਂ ਇੱਥੇ ਬਿਸਮਿਲ੍ਲਾ ਕਰ ਦੇਣੀ ਹੈ। ਤੇ ਇਟਸ ਲਾਈਕ 20 ਦਿਨ ਕਹਿ ਲਓ, 25 ਦਿਨ ਹੈਗੇ ਨੇ ਇਨਸ਼ਾਅੱਲਾ। ਇਹ ਉਹਦੇ 'ਚ ਬਿਲਕੁਲ ਤੁਸੀਂ ਆਓਗੇ ਇਨਸ਼ਾਅੱਲਾ 9 ਨੂੰ, ਤੁਸੀਂ ਦੇਖੋਗੇ ਸਾਡੇ ਸਿੱਖ ਭਰਾ ਵੀ ਆਉਣਗੇ, ਉਹ ਦੇਖ ਕੇ ਖੁਸ਼ ਹੋ ਜਾਣਗੇ, ਬਿਲਕੁਲ ਇਹ ਜ਼ਬਰਦਸਤ ਇਹ ਚਮਕਦਾ ਹੋਏਗਾ। ਔਰ ਤੁਸੀਂ ਇਹ ਗੁਰਦੁਆਰਾ ਦੇਖੋ, ਇਹਦੇ 'ਤੇ ਅਸੀਂ ਨਵਾਂ ਹੁਣ ਰੰਗ ਕੀਤਾ, ਇਹਨੂੰ ਚਮਕਾਇਆ, ਐਡਾ ਪਿਆਰਾ, ਐਡਾ ਗਲੋ ਕਰ ਰਿਹਾ। ਕੰਡਾ ਸਾਹਿਬ ਨੂੰ ਅਸੀਂ ਨਵਾਂ ਚੋਲਾ ਸਾਹਿਬ ਬਣਾਤਾ ਹੈ, ਅਲਹਮਦੁਲਿਲਾ ਇਹ ਦੇਖਣ ਵਾਲੇ ਖੁਸ਼ ਹੋ ਜਾਣਗੇ ਸਾਡੇ ਭਰਾ। ਇਹਦੇ ਜਿਹੜਾ ਆਰਕੀਟੈਕਚਰ ਹੈਗਾ ਇਹਦੇ ਬਾਰੇ ਦੱਸੋ ਕਿ ਕੀ ਚੀਜ਼ਾਂ ਜਿਹੜੀਆਂ ਸਾਨੂੰ ਕੰਸਿਡਰੇਸ਼ਨ ਸੀ ਤੁਹਾਡੀ, ਤੇ ਕੀ ਉਹਦੇ ਵਿੱਚ ਕੋਈ ਜਿਹੜੇ ਸਿੱਖ ਭਰਾ ਹੈਗੇ ਨੇ ਉਹਨਾਂ ਤੋਂ ਕੋਈ ਇਨਪੁਟ ਲਿਆ ਗਿਆ? ਹਾਂਜੀ, ਇਹ ਬੜਾ ਅੱਛਾ ਤੁਹਾਡਾ ਸਵਾਲ ਹੋਇਆ। ਸਾਡੇ ਲਈ ਬੜਾ ਚੈਲੰਜ ਸੀ ਜਦੋਂ ਅਸੀਂ ਸ਼ੁਰੂ ਕੀਤਾ, ਕਿਉਂਕਿ ਉਸੇ ਵੇਲੇ ਸ਼ੁਰੂ ਸੋਚ ਵੀ ਉਸੇ ਵੇਲੇ ਸੀ, ਉਹ ਬਣਾਉਣਾ ਵੀ ਨਾਲ ਸੀ। ਅਸੀਂ ਕੀ ਕੀਤਾ, ਜੋ ਸਾਡੀ ਪ੍ਰਬੰਧਕ ਕਮੇਟੀ ਪਾਕਿਸਤਾਨ ਦੀ ਉਹਨਾਂ ਨੂੰ ਨਾਲ ਮਿਲਾਇਆ, ਫਿਰ ਅਸੀਂ ਆਪਣੇ ਗਲੋਬਲ ਸਿੱਖ ਭਰਾ ਜਿਹੜੇ, ਈਵਨ ਮੈਂ ਵੀ ਕਹਿ ਸਕਦਾ ਸਿੱਧੂ ਸਾਹਿਬ ਨੇ ਵੀ ਸਾਨੂੰ ਖੱਤ ਲਿਖਿਆ, ਉਹਨਾਂ ਨੇ ਜੋ ਪੁਆਇੰਟ ਦਿੱਤੇ ਕਿ ਭਰਾਵੋ ਇਹ ਖਿਆਲ ਰੱਖਣਾ, ਅਸੀਂ ਉਹ ਬਿਲਕੁਲ ਖਿਆਲ ਰੱਖਿਆ। ਇਹਦਾ ਆਰਕੀਟੈਕਚਰ ਸਪੈਸ਼ਲ ਗੁਰਦੁਆਰਾ ਆਰਕੀਟੈਕਚਰ, ਅਗਰ ਤੁਸੀਂ ਚੈੱਕ ਕਰੋ ਨਾ ਆਪਣੀ ਹਿਸਟਰੀ ਜਾ ਕੇ, ਜਿਵੇਂ ਉਹਨਾਂ ਦੇ ਜ਼ਮਾਨੇ 'ਚ, ਸਿੱਖਾਂ ਦੇ ਜ਼ਮਾਨੇ 'ਚ, ਪੁਰਾਣੇ ਜ਼ਮਾਨੇ 'ਚ ਜਿਵੇਂ ਗੁਰਦੁਆਰੇ ਬਣੇ ਸੀ, ਜਿਸ ਤਰ੍ਹਾਂ ਡੋਮ ਬਣੇ ਸੀ, ਬਿਲਕੁਲ ਉਹੀ ਸ਼ੇਪਸ, ਉਹੀ ਆਰਚਿਸ। ਅਗਰ ਕੈਮਰਾ ਦਿਖਾ ਸਕਦਾ, ਇਹ ਦੇਖੋ ਗੋਲਡਨ ਕੀਤੀਆਂ ਨੇ ਆਰਚਾਂ, ਉੱਤੇ ਦੇਖੋ ਬੁਰਜੀਆਂ ਰੱਖੀਆਂ ਨੇ, ਉਹ ਦੇਖੋ ਡੋਮ ਰੱਖੇ ਨੇ, ਸਾਰਾ ਕੁਛ ਅਸੀਂ ਉਸ ਸਿੱਖ ਆਰਕੀਟੈਕਚਰ ਨੂੰ ਬਹੁਤ ਹੀ ਸੈਂਸਿਟੀਵਿਟੀਜ਼ ਦੇ ਨਾਲ ਟੱਚ ਕੀਤਾ ਹੈਗਾ ਔਰ ਲੈ ਕੇ ਚੱਲੇ ਹਾਂ ਨਾਲ। ਤੇ ਇੱਕ ਸਵਾਲ ਮੈਂ ਹੁਣ ਤੁਹਾਡੇ ਕੋਲੋਂ ਇਹ ਪੁੱਛਾਂਗੀ ਕਿ ਇਹਦੀ ਜਿਹੜੀ ਫੰਡਿੰਗ ਹੈਗੀ ਹੈ, ਇਹ ਫੰਡਿੰਗ ਕਿੰਨੇ ਕੀਤੀ ਹੈ, ਇਹਦੇ ਵਿੱਚ ਕੋਈ ਡੋਨੇਸ਼ਨ ਵੀ ਹੈਗੇ ਨੇ ਕਿ ਇਹ ਪਾਕਿਸਤਾਨ ਦੀ ਸਰਕਾਰ ਨੇ ਕੀਤਾ? ਅਲਹਮਦੁਲਿਲਾ ਪਾਕਿਸਤਾਨੀ ਸਰਕਾਰ ਨੇ ਇਹ ਸੋਚਿਆ ਕਿ ਨਹੀਂ ਇਹ ਇਨਾਮ, ਇਹ ਗਿਫਟ ਹੈਗਾ, ਇਹ ਸਿੱਖ ਭਰਾਵਾਂ ਲਈ ਗਿਫਟ ਹੈ। ਇਸ ਤੋਂ ਬਾਅਦ ਫੇਜ਼ 2 ਚ ਡੈਫੀਨੇਟਲੀ ਅਸੀਂ ਸਿੱਖ ਭਰਾ ਜੋ ਆਪਣੀ ਡੋਨੇਸ਼ਨ ਕਰਨਾ ਚਾਹਣ, ਜੋ ਜਿਵੇਂ ਕਰਨਾ, ਇਸ ਵਕਤ ਫੇਜ਼ 1 ਚ ਟੋਟਲ ਪਾਕਿਸਤਾਨ ਗਵਰਨਮੈਂਟ ਨੇ ਇਹਨੂੰ, ਇਸ ਪ੍ਰੋਜੈਕਟ ਨੂੰ ਟੇਕ ਓਵਰ ਕੀਤਾ ਔਰ ਰਿਕੁਐਸਟ ਕੀਤੀ ਆਪਣੇ ਸਿੱਖਾਂ ਭਰਾਵਾਂ ਨੂੰ ਕਿ ਜੀ ਹਲੇ ਸਾਨੂੰ ਕਰਨ ਦਿਓ, ਇਹ ਸਾਡੇ ਵੱਲੋਂ ਗਿਫਟ ਹੈ, ਇਹ ਪਾਕਿਸਤਾਨੀ ਹਕੂਮਤ ਦਾ ਇਹ ਗਿਫਟ ਹੈ ਆਪਣੇ ਸਿੱਖ ਭਰਾਵਾਂ ਲਈ ਪੂਰੀ ਦੁਨੀਆ ਦੀ। ਤੇ ਚੈਲੰਜ ਅਗਰ ਮੈਂ ਪੁੱਛਾਂ ਕਿ ਸਭ ਤੋਂ ਵੱਡਾ ਕੀ ਸੀ, ਜ਼ਾਹਿਰ ਹੈ ਕਿ ਇੱਕ ਸਾਲ ਦੇ ਅਰਸੇ ਵਿੱਚ ਇੰਨਾ ਮੈਸਿਵ ਪ੍ਰੋਜੈਕਟ ਖੜਾ ਕਰਨਾ ਆਸਾਨ ਕੰਮ ਨਹੀਂ ਹੈ, ਪਰ ਕੁਝ ਚੀਜ਼ਾਂ ਕੁਝ ਜ਼ਿਆਦਾ ਚੈਲੰਜਿੰਗ ਹੋ ਜਾਂਦੀਆਂ ਨੇ, ਤੇ ਚੈਲੰਜ ਜਿਹੜਾ ਵੱਡੇ ਇੱਕ ਦੋ ਚੈਲੰਜ ਸਨ ਉਹ ਦੱਸੋ ਕੀ ਸਨ? ਸਭ ਤੋਂ ਜਿਹੜਾ ਅਹਿਮ ਸੀ ਨਾ ਸਾਡੇ ਲਈ ਜੀ, ਇਹ ਰਾਵੀ ਦਰਿਆ ਬਹੁਤ ਬੜਾ ਇੱਕ ਸਾਡੇ ਲਈ ਇੱਕ ਚੈਲੰਜ ਸੀਗਾ। ਟਾਈਮ ਥੋੜ੍ਹਾ ਜਿਹਾ ਸੋਚੋ ਵੀ ਤੇ ਬਣਾਓ ਵੀ, ਤੇ ਟੋਟਲ 10 ਜਾਂ 11 ਮਹੀਨੇ। ਔਰ ਜਿਹੜਾ ਪੁੱਲ ਹੈ, ਅਗਰ ਤੁਸੀਂ ਜਾਓਗੇ ਇਨਸ਼ਾਅੱਲਾ ਤੁਸੀਂ, ਤੁਹਾਡਾ ਸਾਥੀ ਦਿਖਾਏਗਾ, 1 ਕਿਲੋਮੀਟਰ ਦੇ ਕਰੀਬ ਸਿਰਫ ਪੁੱਲ ਹੈ ਜੀ, ਔਰ ਇੱਕ ਬਈ ਨਾਲਾ ਜਾ ਰਿਹਾ ਸੀ ਇੱਕ ਰਾਵੀ ਦਰਿਆ, ਇਹਨੂੰ ਮਿਲਾ ਕੇ ਅਸੀਂ ਫਿਰ 1 ਕਿਲੋਮੀਟਰ ਤਕਰੀਬਨ ਇਹ ਚੌੜਾ ਲੰਬਾ ਇਹ ਪੁੱਲ ਬਣਾਉਣਾ, ਇਹ ਸਾਡੇ ਲਈ ਬਹੁਤ ਬੜਾ ਚੈਲੰਜ ਸੀ। ਦਰਮਿਆਨ 'ਚ ਕਿਉਂ ਬੜਾ ਬਣ ਗਿਆ,
ਕਿਉਂਕਿ ਫਿਰ ਬਾਰਿਸ਼ਾਂ ਵਿੱਚ ਆ ਗਈਆਂ, ਮੌਸਮ ਖਰਾਬ ਹੋ ਗਿਆ, ਰਾਹ ਵਿੱਚ ਪਾਣੀ ਵੱਧ ਗਿਆ। ਸਾਡੇ ਲਈ ਇਹ ਕੰਮ ਕਰਨਾ ਦਿਨ ਰਾਤ ਨਾ ਲਾਉਂਦੇ ਨਾ ਜੀ, ਅਗਰ ਇਹ 3 ਸ਼ਿਫਟਾਂ 24 ਘੰਟੇ ਨਾ ਹੁੰਦੀਆਂ, ਅਗਰ ਇਹ 8-8 ਘੰਟੇ ਜਿਵੇਂ ਜੋ ਮੈਂ ਤੁਹਾਨੂੰ ਤਸਵੀਰਾਂ ਦਿਖਾਈਆਂ ਨੇ ਰਾਤ ਦੀਆਂ, 24 ਘੰਟੇ ਇਹ ਵੀ ਪੁੱਲ ਵੀ ਤੇ ਅੱਗੇ ਵੀ। ਦੂਸਰਾ ਵੱਡਾ ਚੈਲੰਜ ਇਹ ਗੁਰਦੁਆਰਾ ਸੀ ਜੀ, ਇਟਸ ਇੱਕ ਪੁੱਲ ਸੀ ਤੇ ਦੂਸਰਾ ਆਇਆ ਸੀ, ਕਿਉਂਕਿ ਇਤਨਾ ਬੜਾ ਇਹ ਜਿਹੜਾ ਕੋਰਟਯਾਰਡ ਹੈ ਮਾਰਬਲ, ਪੂਰੇ ਪਾਕਿਸਤਾਨ ਦੀ ਅਸੀਂ ਕੋਈ ਮਾਈਨ ਨਹੀਂ ਛੱਡੀ। ਜ਼ਿਆਰਤ ਵਾਈਟ ਅਸੀਂ ਮੁਕੰਮਲ ਕਿੱਥੋਂ ਕਿੱਥੋਂ ਖੂੰਜਿਓ ਲੱਭਿਆ ਕਿ ਜੀ ਉਹ, ਤਾਂ ਕਿ ਸਾਡਾ ਕੋਰਟਯਾਰਡ ਟਾਈਮ ਨਾਲ ਕੰਪਲੀਟ ਹੋ ਜਾਏ। ਫਿਰ ਆਰਚਿਸ ਡੋਮ, ਜਿਸ ਡੋਮ ਵਾਲੇ ਨੂੰ ਕਹੀਏ ਉਹ ਕਹਿੰਦੇ ਜੀ ਇਹ ਤੇ ਬਹੁਤ ਹੀ, ਫਿਰ ਉਹ ਕਈ ਹਾਂਜੀ ਟਾਈਮ ਤੋਂ ਪਾਰਟੀਆਂ ਪਕੜ ਕੇ ਫਿਰ ਉਹਨਾਂ ਨੂੰ ਗਾਈਡ ਕਰਨਾ, ਉਹਨਾਂ ਨੂੰ ਦਿਨ ਰਾਤ ਉਹਨਾਂ ਦੀ ਵੀ ਉਹਨਾਂ ਨੂੰ ਕਿ ਨਹੀਂ ਜੀ ਇਹ ਬਹੁਤ ਨੈਸ਼ਨਲ ਲੈਵਲ ਦਾ ਪ੍ਰੋਜੈਕਟ ਹੈ, ਸਾਡੀ ਮਦਦ ਕਰੋ। ਅੱਲਾ ਦਾ ਸ਼ੁਕਰ ਹੈ ਸਾਰੇ ਪਾਕਿਸਤਾਨੀ ਭਰਾਵਾਂ ਨੇ, ਤਮਾਮ ਨੇ ਇਹਨੂੰ ਬਿਜ਼ਨਸ ਘੱਟ ਆਪਣਾ, ਇਹਨੂੰ ਆਪਣਾ ਇੱਕ ਚੈਲੰਜ ਔਰ ਇੱਕ ਪ੍ਰੈਸਟੀਜ ਸਮਝਿਆ ਕਿ ਨਹੀਂ ਇਹ ਸਾਡੇ ਮੁਲਕ ਦੀ ਪ੍ਰੈਸਟੀਜ ਹੈ, ਇਹ ਇੱਕ ਚੈਲੰਜ ਹੈ, ਸਿੱਖ ਭਰਾਵਾਂ ਨੂੰ ਗਿਫਟ ਹੈ ਤੇ ਇਹ ਜ਼ਰੂਰ ਅਸੀਂ ਇੱਜ਼ਤ ਦੇ ਨਾਲ ਪੂਰਾ, ਅੱਲਾ ਤਾਲਾ ਨੇ ਫਿਰ ਦੇਖ ਲਓ ਬਰਕਤ, ਨੀਅਤ ਸਾਫ ਸੀ ਤੇ ਉਹਦੀ ਬਰਕਤ ਨਾਲ ਦੇਖ ਲਓ ਮਾਸ਼ਾਅੱਲਾ ਹੁਣ ਤੁਸੀਂ ਖੜੇ ਹੋ। ਇਹ ਅਗਰ ਤੁਸੀਂ ਪਹਿਲੇ ਵੀ ਆਏ ਸੀ ਮੇਰਾ ਖਿਆਲ ਹੈ, ਤੁਸੀਂ ਪਿਛਲੇ ਸਾਲ ਤੁਸੀਂ ਯਾਦ ਕਰੋ ਇਹ ਕੀ ਸੀ ਹੁਣ ਕੀ ਹੋ ਗਿਆ, ਇਹ ਸਭ ਅੱਲਾ ਦਾ ਕਰਮ ਹੈ ਜੀ, ਉਹਦੀ ਰਹਿਮਤ ਨਾਲ ਹੋਇਆ। ਤੇ ਬਸ ਹੁਣ ਮੈਨੂੰ ਕੁਇਕਲੀ ਇਹ ਦੱਸ ਦਿਓ ਜਿਹੜੇ ਲੋਕ ਆਣਗੇ ਉਹਨਾਂ ਦਾ ਥੋੜਾ ਕੀ ਹੈ, ਇਸ ਤੇ ਇਹ ਏਰੀਆ ਚ ਉਹ ਫਿਰ ਸਕਦੇ ਨੇ ਜਿਹੜੇ ਇੰਡੀਆ ਤੋਂ ਕੋਰੀਡੋਰ ਦੇ ਥਰੂ ਆਣਗੇ ਜਿਹੜੇ, ਉਹ ਥੋੜਾ ਜਿਹਾ ਦੱਸ ਦਿਓ ਕਿ ਕੀ ਤਰੀਕਾ ਹੋਏਗਾ ਬਰੀਫਲੀ। ਥੋੜਾ ਜਿਹਾ ਤੁਹਾਨੂੰ ਮੈਂ ਬਰੀਫਲੀ ਦੱਸਦਾ, ਅਸੀਂ ਭਰਾਵਾਂ ਨੂੰ ਆਪਣੇ ਇੰਡੀਅਨ ਭਰਾਵਾਂ ਨੂੰ ਰਿਸੀਵ ਕਰਾਂਗੇ ਉੱਥੋਂ ਬਾਰਡਰ ਤੋਂ, ਇੰਟਰਨੈਸ਼ਨਲ ਬਾਰਡਰ ਤੋਂ ਲਵਾਂਗੇ, ਉੱਥੋਂ ਜਨਾਬ ਅਲੀ ਉਹਨਾਂ ਨੂੰ ਰਿਸੀਵ ਕਰਕੇ ਅਸੀਂ ਬਿਲਕੁਲ ਮੁਸਕਰਾਹਟ ਨਾਲ, ਸਮਾਈਲ ਨਾਲ, ਖੁੱਲ੍ਹੇ ਹੱਥਾਂ ਨਾਲ ਲੈ ਕੇ ਟਰਮੀਨਲ 1 ਤੇ ਲਿਆਵਾਂਗੇ। ਉੱਥੇ ਤੁਸੀਂ ਜਾਓਗੇ ਦੇਖੋਗੇ ਟਰਮੀਨਲ 1 ਚ ਜੀ ਚੈਕਿੰਗ ਹੁੰਦੀ, ਜਿਵੇਂ ਏਅਰਪੋਰਟ ਤੇ ਹੁੰਦੀ, ਐਫ ਆਈ ਵਾਲੇ ਬੈਠੇ ਹੋਣਗੇ, ਸਿਰਫ ਚੈੱਕ ਕਰਨਗੇ, ਕੋਈ ਵੀਜ਼ਾ ਨਹੀਂ ਹੈਗਾ, ਸਿਰਫ ਉਹਨਾਂ ਨੂੰ ਦੇਖ ਕੇ ਉਹਨਾਂ ਦਾ, ਉਹਨਾਂ ਨੂੰ ਇੱਕ ਰਸੀਦ ਦੇ ਦਾਂਗੇ ਕਿ ਜੀ ਅੱਛਾ ਜੀ ਤੁਸੀਂ ਆ ਗਏ ਹੋ, ਉਹਨੂੰ ਉੱਥੋਂ ਫਿਰ ਬੱਸਾਂ 'ਚ ਬਿਠਾਵਾਂਗੇ। ਬੱਸਾਂ ਅਸੀਂ ਸਪੈਸ਼ਲ ਲਈਆਂ ਨੇ, ਲੋ ਬੈਡ ਬੱਸਾਂ ਨੇ, ਉਹਦੇ 'ਚ ਉਹ ਵੀ ਸਾਡੇ ਜਿਹੜੇ ਬਿਮਾਰ ਭਰਾ ਜਾਂ ਕੋਈ ਬੁੜੇ ਨੇ ਉਹਨਾਂ ਲਈ ਅਲੱਗ ਸੀਟਾਂ ਨੇ, ਔਰ ਤੋਂ ਇਲਾਵਾ ਵੀਲਚੇਅਰ ਦੀ ਵੀ ਫੈਸਿਲਿਟੀ ਹੈ, ਉਹ ਸਾਰੇ ਉਹਨਾਂ ਨੂੰ ਜਿਹੜੇ ਲੋਕ ਪੈਦਲ ਆਉਣਾ ਚਾਹੁੰਦੇ ਹੈਂਡਲ, ਅਸੀਂ ਉਹਨਾਂ ਲਈ ਥਰੂ ਆਊਟ, ਥਰੂ ਐਂਡ ਥਰੂ ਫੁੱਟਪਾਥ ਬਣਾਇਆ, ਤੁਸੀਂ ਦੇਖੋਗੇ ਸਫ਼ਰ ਕਰਕੇ ਥਰੂ ਆਊਟ ਥਰੂ ਫੁੱਟ। ਸਾਨੂੰ ਮੈਸੇਜ ਆਇਆ ਸੀ ਕਿ ਜੀ ਕੁਛ ਅਕੀਦੇ ਦਾ ਮੰਦ ਹੋਣਗੇ, ਉਹ ਨਹੀਂ ਹੈ, ਉਹ ਪੈਦਲ ਆਉਣਗੇ, ਨੰਗੇ ਪੈਰ ਆਉਣਗੇ, ਤੇ ਫਿਰ ਉਹਨਾਂ ਭਰਾਵਾਂ ਲਈ ਅਲੱਗ ਅਸੀਂ ਟਫ ਟਾਇਲ ਫੁੱਟਪਾਥ ਬਣਾਏ ਦੋਨੋਂ ਸਾਈਡਾਂ ਤੇ, ਦਰਮਿਆਨ 'ਚ ਬੈਠਣ ਦੀ ਜਗ੍ਹਾ, ਸਸਤਾਨ ਦੀ ਜਗ੍ਹਾ ਵੀ ਬਣਾਈ ਹੈ, ਤੁਹਾਨੂੰ ਦਿਖਾਵਾਂਗੇ। ਉਹ ਫਿਰ ਇੱਥੇ ਆਉਣਗੇ, ਇੱਥੇ ਆ ਕੇ ਜਨਾਬ ਐਂਟਰ ਹੋ ਜਾਣਗੇ ਆਪਣੀ ਇੰਡੀਅਨ ਦਰਸ਼ਨ ਦੇੜੀ ਤੋਂ, ਆਪਣੇ ਜੁੱਤੇ ਜਮ੍ਹਾਂ ਕਰਾਉਣਗੇ, ਲੋਕਰ ਲੈ ਲੈਣਗੇ, ਚੀਜ਼ਾਂ ਰੱਖਣਗੇ, ਆਪਣਾ ਘੁੰਮਣਗੇ ਫਿਰਨਗੇ। ਸ਼ਾਮ ਨੂੰ ਫਿਰ ਉਹਨਾਂ ਨੂੰ ਰਿਕੁਐਸਟ ਹੋਏਗੀ, ਐਲਾਨ ਹੋਏਗਾ ਕਿ ਜੀ ਹੁਣ 2 ਵੱਜ ਗਏ, 3 ਵੱਜ ਗਏ, ਹੁਣ ਭਰਾ ਸਾਡੇ ਜਿਹੜੇ ਇੰਡੀਅਨ ਭਰਾ ਨੇ ਉਹ ਫਿਰ ਵਾਪਸੀ ਤੇ ਚੈੱਕ ਹੋਏਗਾ, ਉਹਨਾਂ ਦੇ ਬਾਇਓਮੈਟ੍ਰਿਕਸ ਆਉਂਦੇ ਹੋਏ ਵੀ ਹੋਣਗੇ, ਜਾਂਦੇ ਹੋਏ ਵੀ ਹੋਣਗੇ, ਉਹ ਫਿਰ ਵਾਪਸ ਆਪਣਾ ਬੱਸਾਂ ਉਹਨਾਂ ਨੂੰ ਉੱਥੇ ਛੱਡ ਦੇਣਗੀਆਂ। ਉਹ ਤੋਂ ਇਲਾਵਾ ਜਦ ਇੱਥੇ ਆਉਣਗੇ ਸਾਰਾ ਦਿਨ ਉਹਨਾਂ ਲਈ ਡੋਰਮੈਟਰੀਜ਼ ਹੈ ਜਿਹੜੇ ਕਮਰੇ ਨੇ ਉਹਨਾਂ ਲਈ ਦੀਵਾਨਿਸਤਾਨ, ਸਰੋਵਰ, ਮੈਡੀਕਲ ਸੈਂਟਰ, ਉਸ ਤੋਂ ਇਲਾਵਾ ਲੰਗਰਖਾਨਾ, ਦੁਕਾਨਾਂ ਜਿੱਥੇ ਸੋਵੇਨੀਅਰਸ ਹੋਣਗੇ, ਜਿੱਥੇ ਉਹਨਾਂ ਦੀ ਖਾਣ ਪੀਣ ਦੀ ਚੀਜ਼ਾਂ ਵੀ ਹੋਣਗੀਆਂ, ਉਹਨਾਂ ਦੇ ਸਿੱਖ ਸੋਵੇਨੀਅਰਸ ਵੀ ਹੋਣਗੇ, ਸਾਡੇ ਵੀ ਪਾਕਿਸਤਾਨੀ ਕੁਝ ਸੁਗਾਤਾਂ ਹੋਣਗੀਆਂ, ਉਹ ਸਾਰਾ ਇਲਾਕਾ ਉਹਨਾਂ ਨੂੰ ਇਜਾਜ਼ਤ ਹੈ ਘੁੰਮਣ ਫਿਰਨ ਦੀ। ਇੱਕ ਅਸੀਂ ਫੈਂਸ ਲਾ ਦਿੱਤੀ ਹੈ, ਦੱਸ ਦਿੱਤਾ ਕਿ ਜੀ ਪਲੀਜ਼ ਇਸ ਇਲਾਕੇ ਤੋਂ ਬਾਹਰ ਨਹੀਂ ਜਾਣਾ, ਬਸ ਉਹ ਆਪਣਾ ਘੁੰਮ ਫਿਰ ਕੇ ਸ਼ਾਮੀ ਉੱਥੋਂ ਚਲੇ ਜਾਣਗੇ, ਪਾਕਿਸਤਾਨੀ ਭਰਾ ਆਪਣੇ ਇਲਾਕੇ 'ਚ ਤੇ ਇੰਡੀਅਨ ਆਪਣੇ ਵਾਪਸੀ ਸ਼ਾਮ ਨੂੰ। ਫਿਲਹਾਲ ਜਿਹੜੇ ਯਾਤਰੀ ਕੋਰੀਡੋਰ ਤੋਂ ਆਉਣਗੇ ਉਹ ਇੱਥੇ ਰਾਤ ਨਹੀਂ ਰਹਿ ਸਕਦੇ, ਉਹਨਾਂ ਨੂੰ ਦਿਨੇ ਦਿਨ ਵਾਪਸ ਜਾਣਾ ਹੋਏਗਾ। ਹਾਂਜੀ ਹਾਂਜੀ, ਫਿਲਹਾਲ ਜਿਹੜਾ MOU ਹੋਇਆ ਜੀ ਉਹਦੇ 'ਚ ਇਹ ਹੈ ਕਿ ਜਿਹੜੇ ਪਾਕਿਸਤਾਨ ਵਾਹਗਾ ਤੋਂ ਆਏ ਨੇ ਨਾ, ਪਾਕਿਸਤਾਨੀ ਸਿੱਖ ਭਰਾ, ਉਹ ਜਿਹੜੇ ਵਾਹਗਾ ਤੋਂ ਆਏ ਸਾਡੇ ਵੀਜ਼ਾ ਲੈ ਕੇ ਉਹ ਰਹਿ ਸਕਦੇ ਨੇ, ਲੇਕਿਨ ਜਿਹੜੇ ਇੰਡੀਅਨ ਭਰਾ ਜਿਹੜੇ ਇਧਰੋਂ ਬਾਰਡਰ ਤੋਂ ਜੋ ਸਿੱਖ ਯਾਤਰੀ ਆਉਣਗੇ ਬਾਰਡਰ ਤੋਂ ਕੋਰੀਡੋਰ 'ਚੋਂ, ਉਹ ਫਿਰ ਸ਼ਾਮੀ ਉਹਨਾਂ ਨੂੰ ਜੀ ਵਾਪਸ ਜਾਣਾ ਹੋਏਗਾ। ਇਹ MOU ਦਾ ਹਿੱਸਾ ਹੈ ਫਿਲਹਾਲ, ਹਲੇ ਸੁਬਾਹ ਆਉਣਗੇ ਤੇ ਸ਼ਾਮ ਨੂੰ ਬਾਏ ਮਗਰਬ ਜੀ ਉਹਨਾਂ ਨੂੰ ਜਾਣਾ ਹੋਏਗਾ ਵਾਪਸ। ਤੇ ਕਿੰਨੇ ਲੋਕ ਜਿਹੜੇ ਨੇ ਉਹ ਡੇਲੀ ਆ ਜਾ ਸਕਣਗੇ? ਅਜੀ ਇਹ ਬੜਾ ਇੰਟਰਸਟਿੰਗ ਹੈ, ਅਸੀਂ ਸ਼ੁਰੂ ਸਾਨੂੰ ਆਰਡਰ ਮਿਲਿਆ 500 ਦਾ, ਅਸੀਂ ਤਿਆਰੀ 500 ਦੀ ਕੀਤੀ, ਫਿਰ ਬਾਅਦ ਸਾਡੇ ਇੰਡੀਅਨ ਭਰਾਵਾਂ ਨੇ ਕਿਹਾ ਨਹੀਂ ਜੀ ਅਸੀਂ ਤੇ ਬਹੁਤ ਸ਼ੌਕ ਨਾਲ 5000 ਭੇਜਾਂਗੇ, ਅਸੀਂ ਕਿਹਾ ਜੀ ਆਇਆਂ ਨੂੰ ਸਤ ਬਿਸਮਿਲ੍ਲਾ। ਹਮਨੇ ਉਸੀ ਤਰ੍ਹਾਂ ਫਿਰ ਅਸੀਂ ਉਹਨੂੰ ਬਰੋਡ ਕਰ ਲਿਆ ਪ੍ਰੋਜੈਕਟ ਨੂੰ, ਉਸੇ ਤਰ੍ਹਾਂ ਆਪਣੇ ਕਾਊਂਟਰ ਬਣਾ ਲਈਏ, ਆਪਣੇ ਕਮਰੇ ਬਣਾ ਲਏ, ਅਸੀਂ ਆਪਣਾ ਉਸ ਹਿਸਾਬ ਨਾਲ ਹੁਣ 5000 ਸਿਰਫ ਇੰਡੀਅਨ ਸਾਈਡ ਤੋਂ, ਇਹ ਤੋਂ ਇਲਾਵਾ ਹੈ ਪਾਕਿਸਤਾਨੀ ਸਾਈਡ ਵਾਲੇ 2000, 3000, 4000, 5000 ਜਿਤਨੇ ਵੀ ਭਰਾ ਉਹ ਅਲੱਗ ਨੇ, 5000 ਡੇਲੀ ਇੰਡੀਅਨ ਸਾਈਡ ਤੋਂ ਇਸ ਕੋਰੀਡੋਰ 'ਚ ਇਨਸ਼ਾਅੱਲਾ ਅਸੀਂ ਤਿਆਰੀ ਕਰ ਲਈ ਉਹਨਾਂ ਨੂੰ ਰਿਸੀਵ ਕਰਨ ਦੀ। ਲੌਜਿਸਟੀਕਲ ਚੈਲੰਜ ਤੇ ਹੋਏਗਾ ਜੀ, ਬੜਾ ਚੈਲੰਜ ਹੈ, ਤੁਸੀਂ ਸੋਚੋ, ਆਪੇ ਸੋਚੋ, 5000 ਸੇ 8000 ਲੋਕਾਂ ਦਾ ਰੋਜ਼ ਲੰਗਰ ਬਣਾਉਣਾ, ਉਹਨਾਂ ਨੂੰ ਇੱਥੇ ਮੈਨੇਜ ਕਰਨਾ, ਏਅਰਪੋਰਟ ਤੇ ਆਉਂਦੇ ਨੇ ਲੋਕ ਚਲੇ ਜਾਂਦੇ ਨੇ, ਇੱਥੇ ਤੇ ਉਹਨਾਂ ਨੇ ਰਹਿਣਾ ਪੂਰਾ ਦਿਨ ਉੱਥੇ, ਇੱਥੇ ਉਹਨਾਂ ਨੂੰ ਉਹਨਾਂ ਨੂੰ ਉਹਦੇ ਲਈ ਅਸੀਂ ਪੂਰੀ ਇੱਕ ਕੰਪਨੀ ਰੇਜ਼ ਕੀਤੀ ਹੈ ਜੀ, ਇਸ ਨੂੰ ਚਲਾਉਣ ਲਈ, ਇਹਦੀ ਸਫਾਈਆਂ, ਇਹਦੀ ਸਫਾਈਆਂ ਸੁਥਰਾਈਆਂ, ਹੈਲਪ ਡੈਸਕ ਕਿ ਟੂਰਿਸਟ ਗਾਈਡ ਅਸੀਂ ਰੱਖੇ ਨੇ, ਸਿੱਖ ਭਰਾ ਆਪਣੇ ਪਾਕਿਸਤਾਨੀ ਸਿੱਖ ਭਰਾ ਅਸੀਂ ਹਾਇਰ ਕੀਤੇ ਨੇ, ਇੱਥੇ ਉਹਨਾਂ ਨੂੰ ਇੰਪਲੋਏ ਕੀਤਾ ਕਿ ਜੀ ਉਹ ਸਾਡੇ ਜਿਹੜੀ ਸੰਗਤਾਂ ਆਉਣਗੀਆਂ ਉਹਨਾਂ ਨੂੰ ਗਾਈਡ ਕਰਨਗੇ।
ਉਸ ਤੋਂ ਇਲਾਵਾ ਜੀ ਬਰੂਮਰ ਮਸ਼ੀਨਾਂ ਅਸੀਂ ਖਰੀਦ ਲਈਆਂ, ਹਰ ਵਕਤ ਸ਼ਾਮ ਨੂੰ ਜਦੋਂ ਜਾਣਗੇ ਸਾਰੀ ਰਾਤ ਅਸੀਂ ਲਾ ਕੇ ਇਸ ਗੁਰਦੁਆਰੇ ਨੂੰ ਦੁਬਾਰਾ ਪੂਰੇ ਨੂੰ ਸਾਫ਼ ਚਮਕਾਵਾਂਗੇ। ਇਹਦੀਆਂ ਜੋ ਸਾਡੀ ਇੱਕ ਟੀਮ ਹੋਏਗੀ ਮੇਨਟੇਨੈਂਸ ਟੀਮ, ਜਿਹਦਾ ਕੰਮ ਹਰ ਵਕਤ ਕਹੀਂ ਕੋਈ ਟੋਇਲਟ ਖਰਾਬ ਹੋਇਆ, ਕੋਈ ਪੱਖਾ, ਕੋਈ ਬਿਜਲੀ, ਹਰ ਤਰ੍ਹਾਂ ਸਫਾਈ, ਉਸ ਤੋਂ ਹੈਲਪ ਡੈਸਕ, ਕੋਈ ਬੰਦਾ ਸਾਡਾ ਭਰਾ ਗੁੰਮ ਗਿਆ, ਕਿਸੇ ਨੇ ਪੁੱਛਣਾ, ਕਿਸੇ ਨੂੰ ਗਾਈਡੈਂਸ, ਕਿਸੇ ਨੂੰ ਵੀਲ ਚੇਅਰ, ਮਤਲਬ ਤੁਸੀਂ ਸੋਚੋ ਪੂਰਾ ਇੱਕ ਆਪਰੇਸ਼ਨ। ਅਲਹਮਦੁਲਿਲਾ ਅਸੀਂ ਤਿਆਰ ਹੈ ਉਹਨਾਂ ਨੂੰ ਰਿਸੀਵ ਕਰਨ ਲਈ। ਤੇ ਹਾਲੇ ਚੁਕੇ ਫੇਸ 2 ਨਹੀਂ ਹੋਇਆ ਤੇ ਇੱਥੇ ਹੋਟਲ ਵਗੈਰਾ ਜਿਹੜੇ ਨੇ ਫੇਸ 2 ਵਿੱਚ ਬਣੇ ਨੇ, ਰਿਹਾਇਸ਼ ਜਿਹੜੀ ਹੈਗੀ ਹੈ, ਤੇ ਜਿਹੜੇ ਯਾਤਰੀ ਇੱਥੇ ਆ ਰਹੇ ਨੇ ਪਾਕਿਸਤਾਨ ਤੋਂ ਤੇ ਪੂਰੀ ਦੁਨੀਆ ਤੋਂ, ਉਹਨਾਂ ਦੇ ਰਹਿਣ ਦਾ ਫਿਰ ਇਸ ਵਾਰੀ ਇੱਥੇ ਕੀ ਕੋਈ ਬੰਦੋਬਸਤ ਕੀਤਾ ਗਿਆ? ਹਾਂਜੀ, ਅਲਹਮਦੁਲਿਲਾ ਇਹ ਸੋਚਿਆ ਸੀਗਾ, ਤੁਹਾਡੀ ਬਹੁਤ ਅੱਛੀ ਪੁਆਇੰਟ, ਤੁਹਾਡਾ ਸਵਾਲ ਹੈ। ਇੱਕ ਤੇ ਤੁਹਾਨੂੰ ਪਿੱਛੇ ਮੈਂ ਮਹਿਮਾਨਖਾਨਾ ਦਿਖਾ ਦਿੱਤਾ ਕਿ ਜੀ 1500 2000 ਉਹਦੇ 'ਚ ਅਸੀਂ ਗੱਦੇ ਲਾ ਦਿੱਤੇ, ਗੱਦੇ ਵੀ ਅਸੀਂ ਖਰੀਦ ਲਏ ਜੀ, ਬੈੱਡ ਵੀ ਖਰੀਦ ਲਏ ਹੈ, ਸਾਰੀ ਤਿਆਰੀ ਅਸੀਂ ਕਰ ਲਈ ਹੈ, ਉੱਥੇ ਰਹਿ ਲੈਣਗੇ। ਉਸ ਤੋਂ ਇਲਾਵਾ ਇੱਕ ਟੈਂਟ ਵਿਲੇਜ ਹੈ, ਤੁਹਾਨੂੰ ਅਸੀਂ ਲੈ ਕੇ ਜਾਵਾਂਗੇ। ਅਸੀਂ ਇੱਕ ਟੈਂਪਰੇਰੀ ਇੱਕ ਟੈਂਟ ਵਿਲੇਜ ਬਣਾ ਰਹੇ ਹਾਂ ਜਿਹਦੇ ਪਿੱਛੇ 300 ਟੋਇਲਟ ਔਰ ਜਨਾਬੇ ਵਾਲੀ, ਉਹਦੇ 'ਚ ਮਾਰਕੀਆਂ ਵੱਡੀਆਂ ਵੱਡੀਆਂ, ਹਜ਼ਾਰ ਬੰਦਾ, ਤਾਂ 10,000 ਬੰਦਾ ਅਸੀਂ ਕਹਿੰਦੇ ਜੀ ਆਇਆਂ ਨੂੰ, ਪੂਰੀ ਦੁਨੀਆ ਤੋਂ ਗਲੋਬਲ ਸਿੱਖ ਸਾਡੇ ਭਰਾ ਕੈਨੇਡਾ ਤੋਂ, ਅਮਰੀਕਾ ਤੋਂ, ਇੰਗਲੈਂਡ ਤੋਂ, ਕਿਤੋਂ ਵੀ ਆ ਜਾਣ, ਉਹਨਾਂ ਨੂੰ ਫਿਕਰ ਨਹੀਂ ਹੈ, ਇੱਥੇ ਗੁਰਦੁਆਰਾ ਕਰਤਾਰਪੁਰ ਸਾਹਿਬ ਆ ਜਾਣ, ਇਨਸ਼ਾਅੱਲਾ ਅਸੀਂ ਉਹਨਾਂ ਨੂੰ ਖੁੱਲ੍ਹੇ ਹੱਥਾਂ ਨਾਲ ਰਿਸੀਵ ਕਰਾਂਗੇ। ਔਰ ਪਹਿਲੇ 10 ਦਿਨ ਅਸੀਂ ਆਪਣਾ ਲੰਗਰ ਵੀ ਚਲਾ ਰਹੇ ਹਾਂ ਉੱਥੇ, ਜਿੱਥੇ ਉਹਨਾਂ ਨੂੰ ਰੱਖਾਂਗੇ ਉੱਥੇ ਉਹਨਾਂ ਦਾ ਖਾਣਾ ਪੀਣਾ ਰਹਿਣਾ ਹਰ ਚੀਜ਼ ਦਾ ਬੰਦੋਬਸਤ ਪਾਕਿਸਤਾਨ ਗਵਰਨਮੈਂਟ ਨੇ ਕਰ ਲਿਆ ਕਿ ਜੀ ਇਨਸ਼ਾਅੱਲਾ ਪਹਿਲੇ 10 ਦਿਨ ਬਾਬਾ ਜੀ ਦੀ ਜਿਹੜੀ ਹੈ 550ਵੀਂ ਜਿਹੜੀ ਐਨੀਵਰਸਰੀ ਹੈ, ਇਹਦੇ 'ਚ ਕੋਈ ਅੱਲਾ ਨਾ ਕਰੇ ਕੋਈ ਐਸੀ ਬਾਤ ਹੋ, ਖੁੱਲ੍ਹੇ ਦਿਲ ਨਾਲ ਇਹਨਾਂ ਨੂੰ ਰਿਸੀਵ ਕਰਾਂਗੇ ਔਰ ਤਾਂ ਕਿ ਉਹ ਯਾਦ ਰੱਖਣ।